ਜਿਸ ਵੇਲੇ ਬੰਦਾ ਤਕਰੀਬਨ 70 ਸਾਲ ਦੀ ਉਮਰ ਦੇ ਟੱਪ ਜਾਂਦਾ ਨਾ, ਬੱਚੇ ਜਵਾਨ ਹੋ ਜਾਂਦੇ ਨੇ, ਤੇ ਫਿਰ ਆਪਣੇ ਪਿਓ ਨੂੰ ਕਹਿੰਦੇ ਨੇ ਕਿ ਅੱਬਾ ਜੀ ਤੁਸੀਂ ਹੁਣ ਬਾਜ਼ਾਰ ਨਹੀਂ ਜਾਣਾ, ਤੁਸੀਂ ਘਰ ਰਹਿਣਾ, ਤੁਹਾਨੂੰ ਕੋਈ ਕੰਮ ਨਹੀਂ, ਤੁਸੀਂ ਵਿਹਲੇ ਹੋ। ਉਹ ਹੁਣ ਵਿਹਲਾ ਬਾਬਾ ਨਾ ਆਪਣੇ ਹਾਣਿਆਂ 'ਚ ਜਾ ਕੇ ਦੱਸਦਾ ਵੀ ਮੈਂ ਵਿਹਲਾ ਵਾਂ, ਤੇ ਵੇਖਣਾ ਵੀ ਉਹ ਘਰ ਕਿਹੜੇ ਤਰ੍ਹਾਂ ਵਿਹਲਾ ਹੈ। ਉਹ ਕਹਿੰਦਾ ਜੀ ਕਿ ਅੱਲਾ ਤੋਬਾ ਕਰ ਲੈਂਦਾ ਵਾਂ, ਘਰ ਦਾ ਪਾਣੀ ਭਰ ਲੈਂਦਾ ਵਾਂ, ਅੱਲਾ ਤੋਬਾ ਕਰ ਲੈਂਦਾ ਵਾਂ, ਘਰ ਦਾ ਪਾਣੀ ਭਰ ਲੈਂਦਾ ਵਾਂ, ਪੋਤੀਆਂ ਪੋਤੇ ਫੜ ਲੈਂਦਾ ਵਾਂ, ਉਹਨਾਂ ਨੂੰ ਵੀ ਸੌਣ ਦਾ ਕਹਿੰਦਾ, ਬੂਹੇ ਅੱਗੇ ਝਾੜੂ ਦਿੰਦਾ, ਥੱਕ ਟੁੱਟ ਕੇ ਲੰਮੇ ਪੈਂਦਾ, ਉਂਝ ਮੈਂ ਘਰ ਵਿੱਚ ਵਿਹਲਾ ਹੀ ਰਹਿੰਦਾ। ਤੇ ਪੜ੍ਹ ਕੇ ਜਦੋਂ ਨਮਾਜ਼ ਮੈਂ ਆਉਣਾ, ਪੋਤੀਆਂ ਪੋਤੇ ਉਂਗਲੀ ਲਾਉਣਾ, ਖੇਡਣ ਵਿੱਚ ਗਰਾਊਂਡ ਲਿਜਾਣਾ, ਖੇਡ ਖੇਡ ਕੇ ਥੱਕ ਜਾਂਦੇ ਨੇ, ਫਿਰ ਉਹ ਮੈਨੂੰ ਇਹ ਆਉਂਦੇ ਨੇ, ਬਾਬਾ ਜੀ ਹੁਣ ਘਰ ਨੂੰ ਜਾਈਏ, ਘਰ ਚੱਲ ਕੇ ਤੇ ਰੋਟੀ ਖਾਈਏ। ਤੇ ਭੁੱਖ ਨਾ ਜਾਂਦੇ ਚੜ੍ਹਨੇ ਭੌਂ, ਘਰ ਆਉਂਦਿਆਂ ਨੂੰ ਛੋਟੀ ਨੂੰਹ, ਉਹ ਆਏ ਮੇਰੇ ਅੱਬਾ ਜੀ, ਡੀਕਣ ਡਈ ਸੀ ਤੁਹਾਡੀ ਧੀ, ਅੱਲਾ ਤੁਹਾਡੀ ਉਮਰ ਵਧਾਏ, ਤੁਹਾਨੂੰ ਤੱਤੀ ਵਾਹ ਨਾ ਲਾਏ, ਅੱਲਾ ਤੁਹਾਡੀ ਉਮਰ ਵਧਾਏ, ਤੁਹਾਨੂੰ ਤੱਤੀ ਵਾਹ ਨਾ ਲਾਏ, ਸਾਡਾ ਵੀ ਇੱਕ ਕੰਮ ਕਰ ਆਓ, ਸ਼ਹਿਰੋਂ ਜਾ ਕੇ ਰੰਗ ਲਿਆਓ, ਲੈ ਕੇ ਰੰਗ ਤੇ ਛੇਤੀ ਆਉਣਾ, ਰੋਟੀ ਭਾਵੇਂ ਆਣ ਕੇ ਖਾਣਾ। ਲੈ ਕੇ ਰੰਗ ਤੇ ਛੇਤੀ ਆਉਣਾ, ਰੋਟੀ ਭਾਵੇਂ ਆਣ ਕੇ ਖਾਣਾ, ਜਾ ਕੇ ਸ਼ਹਿਰ ਮੈਂ ਪੈ ਗਿਆ ਭੁੱਲੀ, ਰੰਗ ਵਾਲੀ ਦੁਕਾਨ ਨਹੀਂ ਖੁੱਲੀ, ਹੱਟੀ ਵਾਲੇ ਲਾਈ ਸੀ ਚਾਬੀ, ਮੰਗਿਆ ਉੱਤੋਂ ਰੰਗ ਗੁਲਾਬੀ, ਲੈ ਕੇ ਰੰਗ ਮੈਂ ਘਰ ਨੂੰ ਆਇਆ, ਪੈਰ ਨਹੀਂ ਹੱਲੇ ਬੂਹੇ ਪਾਇਆ, ਵੇਖ ਕੇ ਆਂਦੀ ਮੇਰੀ ਬੁੱਢੀ, ਕਿੱਥੋਂ ਆਇਆ ਜਾਨੂ ਦਿਲ ਦਾ, ਜਿਹਨੂੰ ਫਿਕਰ ਜ਼ਰਾ ਨਹੀਂ ਮਿਲਦਾ, ਮੈਨੂੰ ਨਾ ਕੋਈ ਗੱਲ ਸੁਣਾਉਣਾ, ਬਿਲ ਦਾ ਯੱਬ ਮੁਕਾ ਕੇ ਆਣਾ, ਫੇਰ ਕੋਈ ਤੁਹਾਨੂੰ ਕੰਮ ਨਹੀਂ ਕਹਿਣਾ, ਬੇਸ਼ੱਕ ਤਾਸ਼ ਤੇ ਬੈਠੇ ਰਹਿਣਾ, ਫੇਰ ਕੋਈ ਤੁਹਾਨੂੰ ਕੰਮ ਨਹੀਂ ਕਹਿਣਾ, ਬੇਸ਼ੱਕ ਤਾਸ਼ ਤੇ ਬੈਠੇ ਰਹਿਣਾ, ਤੇ ਤੁਰ ਪਿਆ ਮੈਂ ਭੁੱਖਾ ਪਾਉਣਾ, ਹੁਣ ਨਹੀਂ ਘਰ ਨੂੰ ਵਾਪਸ ਆਉਣਾ, ਤੁਰ ਪਿਆ ਮੈਂ ਭੁੱਖਾ ਪਾਉਣਾ, ਹੁਣ ਨਹੀਂ ਘਰ ਨੂੰ ਵਾਪਸ ਆਉਣਾ, ਬਹਿ ਗਿਆ ਵੇਖ ਕੇ ਬੈਂਕ ਦੀ ਥੰਮੀ, ਲੈਣ ਸੀ ਵਾਵਾ ਲੱਗੀ ਲੰਮੀ, ਬੁੜੀਆਂ ਵੀ ਸੀ ਉੱਥੇ ਆਈਆਂ, ਕਈਆਂ ਨੇ ਖੁਸ਼ਬੂਆਂ ਲਾਈਆਂ, ਮੈਂ ਵੀ ਕੋਈ ਹਾਣ ਦੀ ਵੇਖਾਂ, ਜਿਹੜੀ ਹੋਏ ਮੈਨੂੰ ਜਾਣ ਦੀ ਵੇਖਾਂ, ਮੈਂ ਵੀ ਕੋਈ ਹਾਣ ਦੀ ਵੇਖਾਂ, ਜਿਹੜੀ ਹੋਏ ਮੈਨੂੰ ਜਾਣ ਦੀ ਵੇਖਾਂ, ਆਖਰ ਇੱਕ ਨੇ ਆਣ ਕਵਾਇਆ, ਬਿੱਲ ਨੀ ਜਮਾਂ ਕਰਾਇਆ ਤਾਇਆ, ਆਖਰ ਇੱਕ ਨੇ ਆਣ ਕਵਾਇਆ, ਬਿੱਲ ਨੀ ਜਮਾਂ ਕਰਾਇਆ ਤਾਇਆ, ਬਿੱਲ ਨਾਲ ਪੈਸੇ ਉਰੇ ਫੜਾਓ, ਤੁਸੀਂ ਭਾਵੇਂ ਹੁਣ ਘਰ ਨੂੰ ਜਾਓ। ਉਹ ਕਹਿੰਦਾ ਸਾਲਾ ਧੀਏ, ਖੁਸ਼ੀਆਂ ਪਾਵੇਂ, ਡੋਲੀ ਪੈ ਕੇ ਸਹੁਰੇ ਜਾਵੇਂ, ਗੋਦੀ ਦੇ ਵਿੱਚ ਪੁੱਤ ਖੜਾਵੇਂ, ਅੱਲਾ ਤੇਰਾ ਜੀਵੇ ਹਾਣੀ, ਲੈ ਕੇ ਮੈਂ ਰਸੀਦ ਹੈ ਜਾਣੀ, ਦੇ ਕੇ ਬਿੱਲ ਮੈਂ ਘਰ ਨੂੰ ਆਇਆ, ਵੱਡੀ ਨੂੰ ਨੇ ਇਹ ਫਰਮਾਇਆ, ਆਪਾਂ ਤੈਨੂੰ ਵੇਖ ਖਲੋਤੀ ਆਈ ਸਕੂਲੋਂ, ਨਿੰਮੂ ਪੋਤੀ, ਛੇਤੀ ਨਾਲ ਸਕੂਲੇ ਜਾਓ, ਪੋਤੀ ਲੈ ਕੇ ਘਰ ਨੂੰ ਆਓ, ਲੈ ਕੇ ਪੋਤੀ ਘਰ ਨੂੰ ਆਇਆ, ਮਾਂ ਨੇ ਗਲ ਚੋਂ ਬਸਤਾ ਲਾਇਆ, ਚੁੰਮਿਆ ਚਟਿਆ ਸੀਨੇ ਲਾਇਆ, ਬਰਗਰ ਉਹਦੇ ਹੱਥ ਬੜਾਇਆ, ਮੈਨੂੰ ਕਿਸੇ ਨੇ ਘਾਹ ਨਹੀਂ ਪਾਇਆ, ਵਿਹੜੇ ਵਿੱਚ ਸੀ ਮੰਜੀ ਡੱਠੀ, ਚਾਦਰ ਉੱਤੋਂ ਕੀਤੀ ਇਕੱਠੀ, ਮੰਜੀ ਦੇ ਨਾਲ ਲੱਕ ਜੂ ਲਾਇਆ, ਪਾਸੇ ਮਾਰ ਤੇ ਕੇਵਾਂ ਲਾਇਆ, ਸਾਰੇ ਆ ਕੇ ਇਹੋ ਹੀ ਕਹਿਣ, ਜਾਣਾ ਨੀ ਜੇ ਹਾਂਡੀ ਲੈਣ, ਸਾਰੇ ਆ ਕੇ ਇਹੋ ਹੀ ਕਹਿਣ, ਜਾਣਾ ਨੀ ਜੇ ਹਾਂਡੀ ਲੈਣ, ਬੁੱਢੀ ਮੇਰੀ ਲਾਗੇ ਆਈ, ਖਿੱਚ ਕੇ ਬਾਂਹ ਮੈਂ ਕੋਲ ਬਿਠਾਈ, ਉਹ ਸਾਨੂੰ ਵੀ ਗੱਲ ਸੁਣਾਉਣ ਦੇ, ਨਾ ਘਰ ਏਦਾਂ ਜਾਣ ਦੇ, ਘਰ ਨੂੰ ਆ ਪੁੱਤਰ ਹਾਣ ਦੇ, ਤੇਰੇ ਚਾਲਿਆ ਚਿੱਤਰ ਗਾਣ ਦੇ, ਉਹ ਖੋਤੇ ਵਾਂਗੂ ਜ਼ੁਲਫੀ ਵਾਹਿਆ, ਕਿਸੇ ਨੀ ਚਾਹ ਦਾ ਕੱਪ ਪਿਆਇਆ, ਉਹ ਰੋਟੀ ਦੇ ਦੋ ਤੁਹਾਨੂੰ ਕਹਿੰਦਾ, ਮੰਨਿਆ ਘਰ ਵਿੱਚ ਵਿਹਲਾ ਹੀ ਰਹਿੰਦਾ।